ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਟੀਅਰਿੰਗ ਆ ਸਵਿਫਟ ਡਿਜ਼ਾਇਰ ਦਾ। ਇਹ ਸਟੀਅਰਿੰਗ ਖੜਕਾ ਬਹੁਤ ਕਰਦਾ, ਰੈਕ ਬੁਸ਼ ਖੜਕਦਾ ਇਹਦਾ, ਬਹੁਤ ਖੜਕਾ ਕਰਦਾ। ਇਹਨੂੰ ਖੋਲ੍ਹਦੇ ਹਾਂ ਆਪਾਂ। ਸਟੀਅਰਿੰਗ ਖੋਲ੍ਹਦੇ ਹਾਂ ਆਪਾਂ। ਆਵੇ ਆਹ ਬੁਸ਼ ਆ, ਆਵੇ ਢਿੱਲਾ ਬੱਚਾ, ਅਤੇ ਨਾ ਢਿੱਲਾ ਬੱਚਾ ਇਹ ਪਾਉਣਾ ਆਪਾਂ। ਇਹ ਸਾਰਾ ਸੁੱਕਾ ਪਿਆ ਗਰੀਸ ਦਾ। ਖੋਲ੍ਹ ਲਿਆ ਆਪਾਂ, ਸੁੱਕਾ ਪਿਆ ਗਰੀਸ ਜਮਾਂ ਵਿੱਚ। ਇੱਦਾਂ ਵੀ ਹਾਲ ਵੇਖੀ ਆ ਗਰੀਸ ਦਾ ਨਾਮੋ ਨਿਸ਼ਾਨ ਨਹੀਂ ਵਿੱਚ, ਸੁੱਕਾ ਪਿਆ ਸਾਰਾ। ਆਵੇ ਆਹ ਬੁਸ਼ ਆ, ਆਹ ਖਰਾਬ ਹੋ ਗਿਆ। ਫੜਦਾ ਆਵੇ ਇੱਥੋਂ ਘਸ ਗਿਆ ਅੱਛਾ। ਆਹ ਬੁਸ਼ ਪਾਉਣਾ ਨਵਾਂ ਆਪਾਂ, ਓਰੀਜਨਲ ਬੁਸ਼ ਆ, ਆਹ ਪੁਰਾਣਾ। ਪੂਰਾ ਢਿੱਲ ਨਹੀਂ ਇਹ 'ਚ, ਤੈਨੂੰ ਟੱਕਾਂ 'ਚ ਪੈ ਜੂ ਇੱਥੇ ਇੱਦਾਂ। ਪੈ ਜੂਗਾ, ਲਾ ਕੇ ਫਿੱਟ ਕਰ ਦੇਣੇ ਵਾ। ਇਹਨੂੰ ਗਰੀਸ ਲਾ ਦੇਣਾ ਚੰਗੀ ਤਰ੍ਹਾਂ, ਬੁਸ਼ ਨੂੰ ਵੀ ਲਾਤਾ ਗਰੀਸ ਚੰਗੀ ਤਰ੍ਹਾਂ, ਇਹਨੂੰ ਲਾ ਦਾਂਗੇ ਆਪਾਂ। ਇਹਨੂੰ ਵੀ ਗਰੀਸ ਲਾ ਲਾ ਚੰਗੀ ਤਰ੍ਹਾਂ, ਇੱਦਾਂ ਪੈ ਜਾਵੇ। ਸੱਤ ਪੰਜ ਪਾ ਦੇਣੇ। ਬਹੁਤ ਰਹਿੰਦਾ ਬਹੁਤ ਟਾਈਟ ਕਰ ਦਿੰਦੇ ਹਾਂ। ਆਹ ਮੋਟਰ ਲੱਗ ਜੂ ਇੱਥੇ। ਮੋਟਰ ਲੱਗ ਗਈ, ਥੱਲੇ ਨਾਟ ਲੱਗ ਗਈ ਇੱਥੇ 17 ਨੰਬਰ ਦਾ। ਹਿਸਾਬ ਨਾਲ ਹੀ ਟਾਈਟ ਕਰਨਾ ਹੁੰਦਾ, ਆਪਾਂ ਨਹੀਂ ਟਾਈਟ ਕਰਨਾ। ਆਵੇ ਅੱਗੇ 'ਚ ਬਹੁਤ ਢਿੱਲ ਸੀ ਆਵੇ, ਹੁਣ ਜਮਾਂ ਓਕੇ ਹੋ ਗਿਆ ਕੰਮ, ਕੋਈ ਭਲੇ ਨਹੀਂ ਇਹ 'ਚ। ਆਪਾਂ ਲਾ ਕੇ ਬੁਸ਼ ਢਿੱਲ ਕੱਢ ਦਾਂਗੇ ਇਹਦੀ, ਪਲੇ ਜਿਹੜੀ ਹੁੰਦੀ ਆ ਆਹ। ਆਵੇ ਆਹ ਬੁਸ਼ ਲਾ ਦੇਣਾ ਆਪਾਂ, ਗਰੀਸ ਲਾ ਦੇਣਾ, ਲਾ ਕੇ ਫਿਰ ਲਾਉਣਾ। ਰੰਗ ਪਊਗਾ ਇਹ 'ਚ, ਫਿਰ ਆਪਾਂ ਨਾਟ ਲਾ ਦੇਣਾ। ਕਰਨਾ ਪਤਾ ਇੱਥੇ ਪਲੇ ਨਹੀਂ ਹੋਣੀ ਚਾਹੀਦੀ ਤਾਂ ਮਾੜੀ ਹੈਗੀ ਨਾ 'ਚ, ਇਹਨੂੰ ਟੈਪ ਕਰਦਾ ਥੋੜ੍ਹਾ ਇੱਧਰ ਕਰ। ਟਾਇਰ ਚੈੱਕ ਕਰਨੇ ਦਿੱਤਾ, ਜਮਾ ਪਲੇ ਨਿਕਲ ਗਈ ਸੀ। ਇਹਨੂੰ ਲੌਕ ਕਰ ਦਾਂਗੇ।
ਬਾਲ ਜਮਣ ਪੁਰਾਣੇ ਪਾਤੇ ਸਹੀ ਸੀ ਆਪਾਂ ਦੋਨੇ। ਕੂੜ ਚਲਾ ਦਾਂਗੇ ਉੱਤੇ ਲਾ ਦਾਂਗੇ ਕਲੈਂਪ। ਓਕੇ ਲਾ ਦਾਂਗੇ ਸਟੀਅਰਿੰਗ ਆਪਾਂ ਰੱਖਣ। ਬੋਲਟ ਲਾ ਤੇ ਆਪਾਂ ਪੱਤੀ ਲਾ ਦਾਂਗੇ ਇੱਥੇ। ਚੱਲ ਆ ਬੋਲਟ ਤੇ ਕਰ ਦਾਂਗੇ ਸਾਰੇ ਬੋਲਟ ਐਡ। ਇਹਦਾ ਅਰਥ ਲੱਗੂ ਇੱਥੇ ਆ, ਇੱਥੇ 10 ਨੰਬਰ ਬੋਲਟ ਲੱਗੂ। ਲਓ ਜੀ ਓਕੇ ਹੋਇਆ ਕੰਮ ਸਾਰਾ, ਸੈੱਟ ਕਰਤਾ ਸਟੀਅਰਿੰਗ ਆਪਾਂ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।